ਅਗਰ ਕਿਸੇ ਵੀ ਭਾਈ ਦੇ ਕੋਲ ਟੋਯੋਟਾ ਕਰੋਲਾ ਗੱਡੀ ਹੈ, ਮਸਲਾ ਹੈ ਕਿ ਏਸੀ ਟ੍ਰਿਪ ਹੋ ਜਾਂਦਾ ਹੈ ਜਾਂ ਖੜੀ ਗੱਡੀ ਤੇ ਏਸੀ ਕੂਲਿੰਗ ਨਹੀਂ ਕਰਦਾ ਜਾਂ ਚਲਦੇ ਚਲਦੇ ਟ੍ਰਿਪ ਹੋ ਜਾਂਦਾ ਹੈ, ਉਸ ਦੌਰਾਨ ਤੁਹਾਡੀ ਗੱਡੀ 'ਚ ਇੱਕ ਹੀ ਮਸਲਾ ਹੈ, ਸਿਰਫ ਸੈਂਸਰ ਦਾ। ਇੱਧਰ ਆਓ, ਇਹ ਚੈੱਕ ਕਰ ਲਓ, ਇਹ ਪੁਰਾਣਾ ਸੈਂਸਰ ਹੈ, ਇਸ ਗੱਡੀ 'ਚ ਅਸੀਂ ਕੱਢਿਆ ਔਰ ਪਹਿਲੇ ਬੈਕ ਪ੍ਰੈਸ਼ਰ ਤਕਰੀਬਨ 60 70 ਤੇ ਹੁਣ ਚੈੱਕ ਕਰ ਲਓ 30 ਤੇ ਬੈਕ ਪ੍ਰੈਸ਼ਰ ਹੈ। ਔਰ ਇਹ ਪਾਈਪ ਚੈੱਕ ਕਰ ਲਓ, ਚਿੱਲ ਪੈਪ, ਚਿੱਲ ਫੁੱਲ ਠੰਡਾ। ਔਰ ਇਹ ਚੈੱਕ ਕਰੋ, ਇਹਦਾ ਜਿਹੜਾ ਰੇਡੀਏਟਰ ਹੈ ਫੁੱਲ ਬਲੋਕ ਹੈ, ਫੁੱਲ ਚੋਕ। ਜਦੋਂ ਵੀ ਤੁਸੀਂ ਆਪਣੀ ਗੱਡੀ ਦਾ ਏਸੀ ਸਰਵਿਸ ਕਰਾਉਂਦੇ ਹੋ ਜਾਂ ਸੈਂਸਰ ਰਿਪਲੇਸ ਕਰਵਾਉਂਦੇ ਹੋ ਤਾਂ ਇਹ ਕੰਮ ਲਾਜ਼ਮੀ ਕਰਿਆ ਕਰੋ। ਔਰ ਰੂਮ ਟੈਂਪਰੇਚਰ ਚੈੱਕ ਕਰਵਾਓ, ਖੜੀ ਗੱਡੀ ਦੇ 6 ਡਿਗਰੀ ਦੇ ਰੂਮ ਟੈਂਪਰੇਚਰ ਹੈ, ਕੂਲਿੰਗ ਬਹੁਤ ਆਲਾ ਹੈ। ਕਿਸੇ ਵੀ ਭਾਈ ਦੇ ਕੋਲ ਟੋਯੋਟਾ ਗੱਡੀ, ਕੋਈ ਵੀ ਗੱਡੀ ਹੈ ਟੋਯੋਟਾ ਜਿਹਦੇ ਜੈਨੂਇਨ ਕੰਪਰੈਸਰ ਲੱਗਾ ਸੈਂਸਰ ਵਾਲਾ, ਤਾਂ ਭਾਈ ਕੰਪਰੈਸਰ ਰਿਪਲੇਸ ਨਹੀਂ ਕਰਵਾਉਣਾ। ਹਾਂ, ਅਗਰ ਕੰਪਰੈਸਰ ਨੇ ਕਾਲਕ ਛੱਡ ਛੜੀਏ ਫਿਰ ਕੰਪਰੈਸਰ ਰਿਪਲੇਸ ਕਰਨਾ ਬਣਦਾ ਹੈ। ਅਗਰ ਕਾਲਕ ਨਹੀਂ, ਬਿਲਕੁਲ ਚਿੱਟਾ ਹੈ, ਜੈਨੂਇਨ ਹੱਥ ਨਹੀਂ ਮਕੈਨਿਕ ਨੇ ਲੱਗੇ, ਸਿਰਫ ਸੈਂਸਰ ਦਾ ਮਸਲਾ ਹੈ, ਤੁਸੀਂ ਸਾਡੇ ਕੋਲ ਆ ਕੇ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਗੂਗਲ ਤੇ ਚੈੱਕ ਕਰੋ, ਆਫਾਕ ਘਰ ਅਸੀਂ ਆਓ ਔਰ ਆਪਣੀ ਗੱਡੀ ਦਾ ਮਸਲਾ ਹੱਲ ਕਰਵਾਓ।